मित्र सैनमी की कहानी संग्रह लाम की कहानी है छुरी। लाश नू डेड हाउस च पिया 2 घंटे हो गए सन। पोस्टमार्टम की कार्रवाई शुरू होने च नहीं सी आ रही। लाश डेड हाउस पहुँचद ही डॉक्टर ने कुर्सी मल ली सी। वह जोगिंदर नू कई सुनेहे भेज चुका सी। डॉक्टर जोगिंदर के रोसे का कारण समझ रहा सी। उनू फीस नहीं सी मिली, ना मिलनी सी। हर केस विचों फीस की आस रखना उहदी बेवकूफी सी। इस केस च करना भी तो कुछ नहीं सी, जाबता ही पूरा करना सी। लाश का मुआयना तो डॉक्टर खुद कर चुका सी। सिर च एक गहरा घाव सी, लोहे की राड नाल सट मारी गई है। बच्चा जदों इस सट नाल मरिया तो वह राड उहदी गर्दन ते रख के दबाई गई। बाहर निकलियां अखां ते लटकदी जीभ इसका सबूत दे रही सन। शरीर ते जम्मी मैल ते गलां ते हंजुआं दे निशान दसते सन कि बच्चा बिना नहाते धोते लगातार रोंदा रहा सी। मौत इन्हां सट्टां कारण होई सी। पेट खोलण दी डॉक्टर कोई जरूरत महसूस नहीं सी करदा, फिर भी पोस्टमार्टम दी रिपोर्ट दे खाने भरन लई डॉक्टर नूं उहदा पेट खोलना ही पिया सी। पेट विचों विसरा लैणा सी, खाधे खाने दे आधार ते मौत दे कारण ते समां मिथणा सी। पेट की चीर फाड़ ली डॉक्टर नूं हस्पताल दे जमादार की जरूरत पैंदी सी। गंद च हथ मारन दी जोगिंदर की घट्टो घट फीस 50 रुपए सी। लाश नूं डेड हाउस च पिया 2 घंटे हो गए हैं। तां पए होण, सूरज छिपन च थोड़ा समा ही रहिंदा तां पिया रहे। डॉक्टर सुनेहे भेज रहा तां पिया भेजे। जोगिंदर ने भी बच्चे पालने हैं। जोगिंदर होरां नूं किसी की विआह शादी ते तां बुलाउणा नहीं। 20-20 गालां कढ़ियां जांदियां। महीने च 1-2 लाशां ने तो पोस्टमार्टम लई आउणा हुंदा है। जोगिंदर नूं डॉक्टर का कोई डर नहीं सी। गंदियां लाशां की चीर फाड़ करना जोगिंदर की नौकरी का हिस्सा नहीं सी। कागजी पत्री वह जमादार है, उहदी ड्यूटी हस्पताल की सफाई करनी है। यह दूसरी गल है कि उहदी इस ड्यूटी नूं सारे भुल भुला गए है। उहदा एक एक फर्ज डेड हाउस नूं साफ रखना, पोस्टमार्टम लई आई लाश की चीर फाड़ करके डॉक्टर की मदद करना, तो कोठी नाल लगती वाधू जमीन च डॉक्टर लई सब्जियां उगाना। पहला झोटा सरकारी हुंदा सी, हल्टी तो पानी गेड़न लई। लोड़ पए तां जोगिंदर झोटे नूं हल्टी ते जोड़ लैंदा। वेला हुंदा तां लोकां दीआं मझां नवें दुध करदा रहिंदा। लोक उहनूं गुड़ दी भेली दे जांदे। समां बदलिया ते हल्टी ते मोहर लग गई, झोटे दा खर्चा मिलना बंद हो गया। जोगिंदर ने झोटा हिक नाल लाई रख्या। पहलां वाली गुड़ की भेली बंद करके जोगिंदर ने झोटे का रेट 20 रुपए फी मझ कर दिता। दिन च 2-4 मझां नवें दुध लई आईया ही रहिंदियां सी। उहदी ते झोटे की धन धन हो जाती। घा पट्ठे की कोई कमी नहीं सी। डेड हाउस के नाल लगती जमीन च घा ही घा है। भूतां प्रेतां दे वहम करके कदे किसी ने इस जमीन नूं वाहुण की कोशिश नहीं सी कीती। जोगिंदर ने इस वहम का फायदा उठाया होया सी ते हरा हरा घा झोटा खुश होकर चरदा सी। समा होर बदलिया, झोटे वाला काम भी मठा पै गया। लोग उहदे झोटे कोल लियाउण दी थां मझां डंगरां दे हस्पताल लिजाण लगे। इन्हीं दिनी तां झोटे का खर्चा भी इस काम नाल काम च नहीं निकलता। मोहदा मारिया जोगिंदर झोटे नूं घरों नहीं सी कढ सकता। उंज तां इह सगों जोगिंदर ते बोझ बणिया होया सी। अजिहे हालातां च जे मसां आई लाश नूं जोगिंदर बिना फीस लए चीर देवे तां भुक्खा नहीं मरेगा। दुखी झोटे नाल दुख सांझे कर रहा सी। वह बार बार झोटे की पिट खुर कर रहा सी। मरन वाला लाला जी का पुत है तपया होवे। लाला खुद भी मरिया हुंदा तां भी जोगिंदर ने बिना फीस लए काम नहीं सी करना। लाला किड्डा भला मानस है, यह जोगिंदर चंगी तरह जानता सी। पिछली रामलीला वेले जोगिंदर ने उहदे बहुत हाड़े कढे। रामलीला वालिया ने तो सीता स्वंबर वाले दिन किसी ना किसी की कुड़ी विआहुणी हुंदी है। कुड़ी की चोन लाला जी ने करनी हुंदी है। जिहदे सिर ते वी इहनां दा हथ टिक जाए उहदे भाग खुल जांदे आ। दाज लई इन्नियां चीज़ां इकट्ठियां हो जांदियां कि जोगिंदर वर्गा गरीबड़ा तो सारी उम्र घट्टा ढो के भी इकट्ठियां ना कर सके। जदों भी लाला जी कोई कैंप हस्पताल चलाउंदे जोगिंदर तन मन नाल मरीजां की सेवा करता। सारा दिन गंद हूंजदा रहिंदा। मजाल है एक मक्खी भी कैंप च आ सके। इको आस नाल कि खुश होकर लाला जी उत्ते मेहर कर। उन्हें पूरी उम्मीद सी भी लाला जी उन्होंने सेवा का फल जरूर देंगे। इस झाक च उन्हें कंपाउंडर मुंडा भी देख लिया। रिश्तेदारों सारी गल समझाई, इन्ना दाज देंगा कि अखां टड्डियां रह जाएगियां।
ਤੇ ਜੋਗਿੰਦਰ ਸਾਰਾ ਦਿਨ ਡਾਕਟਰ ਕੰਪਾਊਂਡਰਾਂ ਵਿੱਚ ਹੀ ਤਾਂ ਰਹਿੰਦਾ ਸੀ। ਪਤਾ ਸੀ ਸਾਰਾ ਦਿਨ ਨੋਟਾਂ ਦੀ ਝੜੀ ਲੱਗਦੀ ਹੈ, ਦਵਾਈਆਂ ਤਾਂ ਇੱਧਰ ਉੱਧਰ ਕਰਦੇ ਹੀ ਹੈ, ਬਿਨਾਂ ਫੀਸ ਲਏ ਕਿਸੇ 'ਤੇ ਚੂੰਡੀ ਨਹੀਂ ਭਰਦੇ ਅਤੇ ਦਵਾਈਆਂ ਦੀਆਂ ਦੁਕਾਨਾਂ ਵਾਲੇ ਅੱਡ ਪੂਛ ਕਰਦੇ ਰਹਿੰਦੇ ਆ। ਪ੍ਰਾਈਵੇਟ ਪ੍ਰੈਕਟਿਸ ਅਲੱਗ, ਕੁੜੀ ਨੇ ਮੌਜਾਂ ਕਰਨੀਆਂ ਸੀ, ਡਾਕਟਰ ਨੇ ਅਖਵਾਉਣਾ ਸੀ। ਇਸ ਲਾਲੇ ਦੇ ਬੱਚੇ ਨੇ ਪੈਰਾਂ 'ਤੇ ਪਾਣੀ ਨਾ ਪੈਣ ਦਿੱਤਾ। ਜੋਗਿੰਦਰ ਨੇ ਡਾਕਟਰ ਤੋਂ ਵੀ ਸਿਫਾਰਿਸ਼ ਕਰਾਈ, ਮੋਦੀ ਦਵਾਈਆਂ ਵਾਲੇ ਤੋਂ ਵੀ, ਸਭ ਨੂੰ ਟਾਲ ਮਟੋਲ ਕਰ ਗਿਆ। ਕਹਿੰਦਾ ਇਸ ਵਾਰ ਤਾਂ ਉਹਨੇ ਸ਼ਾਂਤੀ ਦੀ ਕੁੜੀ ਲਈ ਹਾਂ ਕਰ ਦਿੱਤੀ ਹੈ। ਕੋਈ ਲਾਲਾ ਜੀ ਨੂੰ ਪੁੱਛੇ ਵੀ ਸ਼ਾਂਤੀ ਹੁਣ ਕੋਈ ਗਰੀਬ ਹੈ? ਉਹ ਮੁੱਖ ਮੰਤਰੀ ਦੀ ਕੋਠੀ ਸੰਭਰਦੀ ਹੈ, ਉਹਦੀ ਬੀਬੀ ਨਾਲ ਸਿੱਧੀ ਜਾਣ ਪਛਾਣ ਹੈ। ਚੌਥੇ ਦਿਨ ਕੋਈ ਨਾ ਕੋਈ ਕਾਰ 'ਚ ਬਿਠਾ ਕੇ ਉਹਨੂੰ ਚੰਡੀਗੜ੍ਹ ਲੈ ਤੁਰਦਾ। ਘਰ ਦੇ ਸਾਰੇ ਜੀ ਨੌਕਰ ਕਰਾ ਲਏ, ਕਿਸੇ ਨੂੰ ਮਾਰਕੀਟ ਕਮੇਟੀ ਚੌਕੀਦਾਰ ਲਗਾ ਤਾ, ਕਿਸੇ ਨੂੰ ਫੂਡ ਸਪਲਾਈ 'ਚ ਜਮਾਂਦਾਰ, ਇੱਕ ਨੂੰ FCI 'ਚ ਲਗਾ ਤਾ। ਅਤੇ ਉਹ ਆਥਣ ਨੂੰ ਬੋਰੀ ਕਣਕ ਦੀ ਲੈ ਕੇ ਆਉਂਦਾ। ਕੁੜੀਆਂ ਤਾਂ ਨਿੱਤ ਨਵਾਂ ਸੂਟ ਪਾ ਪਾ ਨਿਕਲਦੀਆਂ ਨੇ, ਅਤੇ ਸ਼ਾਂਤੀ ਤਾਂ ਚਾਹੇ ਜਿੱਡਾ ਮਰਜ਼ੀ ਵਿਆਹ ਕਰ ਲਏ, ਜਿਸ ਨਾਲ ਮਰਜ਼ੀ ਨਾਤਾ ਜੋੜ ਲਏ, ਪਰ ਲਾਲਾ ਜੀ ਨੇ ਇੱਕ ਨਾ ਸੁਣੀ, ਸ਼ਾਂਤੀ ਦੀ ਕੁੜੀ ਦਾ ਵਿਆਹ ਹੀ ਕੀਤਾ। ਲਾਲੇ ਨੇ ਅੰਦਰ ਖਾਤੇ ਜ਼ਰੂਰ ਉਸ ਰਾਹੀਂ ਮੁੱਖ ਮੰਤਰੀ ਤੋਂ ਕੋਈ ਕੰਮ ਕਰਾਇਆ ਹੋਣਾ, ਉਂਝ ਤਾਂ ਉਹਦੀ ਮੁੱਖ ਮੰਤਰੀ ਨਾਲ ਬਣਦੀ ਨਹੀਂ। ਅਤੇ ਅਗਲੇ ਸਾਲ ਵੀ ਲਈ ਵੀ ਲਾਲਾ ਹਾਂ ਕਰ ਦਿੰਦਾ, ਤਾਂ ਵੀ ਜੋਗਿੰਦਰ ਰਿਸ਼ਤੇਦਾਰਾਂ ਦੀ ਮਿੰਨਤ ਕਰ ਲੈਂਦਾ, ਫਿਰ ਟਾਲ ਗਿਆ। ਅਗਲੇ ਸਾਲ ਦਾ ਫੈਸਲਾ ਅਗਲੇ ਸਾਲ ਕੀਤਾ ਜਾਏਗਾ। ਉਸ ਨਾਲ ਕਿਸੇ ਹੋਰ ਵਜ਼ੀਰ ਦੀ ਟੰਗ ਅੜ ਜਾਣੀ ਸੀ, ਗਰੀਬ ਜੋਗਿੰਦਰ ਦੀ ਕਿਸੇ ਨੇ ਸੁਣਨੀ ਸੀ। ਜੋਗਿੰਦਰ ਨੂੰ ਵਿਚੋਲੇ ਨੂੰ ਸਾਫ਼ ਆਖਣਾ ਪਿਆ, ਰਿਸ਼ਤੇਦਾਰਾਂ ਨੂੰ ਕੁੜੀ ਆਮ ਜਮਾਦਾਰਾਂ ਵਾਂਗ ਵਿਆਹ ਕੇ ਲਿਜਾਣੀ ਪਏਗੀ। ਇਸ ਤਰ੍ਹਾਂ ਉਹ ਕਿਉਂ ਕਰਦਾ? ਉਹਨਾਂ ਦੇ ਪੜ੍ਹੇ ਲਿਖੇ ਮੁੰਡੇ ਨੂੰ ਸਾਕਾਂ ਦਾ ਘਾਟਾ ਸੀ, ਉਹਨਾਂ ਅਗਲੇ ਹੀ ਦਿਨ ਮੁੰਡਾ ਮਾਸਟਰਨੀ ਨਾਲ ਮੰਗ ਲਿਆ। ਜੋਗਿੰਦਰ ਦੇ ਸੁਪਨੇ ਖੇਰੂੰ ਖੇਰੂੰ ਹੋ ਗਏ, ਉਹਦੀ ਕੁੜੀ ਨੂੰ ਗੋਹੇ ਨਾਲ ਟੱਕਰਾਂ ਮਾਰਨੀਆਂ ਪੈ ਰਹੀਆਂ ਸੀ। ਟੁੱਟੇ ਸਾਕ ਦੀ ਨਮੋਸ਼ੀ ਕਾਰਨ ਜੋਗਿੰਦਰ ਨੂੰ ਫਟਾਫਟ ਵਿਆਹ ਕਰਨਾ ਪਿਆ। ਭੁੱਖੇ ਨੰਗੇ ਰਿਸ਼ਤੇਦਾਰ ਟੱਕਰੇ, ਸੀਰੀ ਰਲਿਆ ਹੋਇਆ ਜਵਾਈ, ਲਾਲੇ ਦੀ ਮਿਹਰ ਹੋਈ ਹੁੰਦੀ ਤਾਂ ਧੀ ਮੌਜਾਂ ਕਰਦੀ। ਜੋਗਿੰਦਰ ਦੱਸਣਾ ਚਾਹੁੰਦਾ ਸੀ ਕਿ ਉਹਦੀ ਵੀ ਕੋਈ ਹੈਸੀਅਤ ਹੈ, ਉਹ ਜਲਾਦ ਜ਼ਰੂਰ ਰਖਵਾਉਂਦਾ, ਪਰ ਕਿਤੇ ਨਾ ਕਿਤੇ ਉਹਦੀ ਵੀ ਪੁੱਛ ਹੈ, ਭਾਵੇਂ ਲਾਸ਼ਾਂ ਚੀਰਨ 'ਚ ਹੀ ਸਹੀ। ਆਪਣੀ ਫੀਸ ਲਏ ਬਿਨਾਂ ਉਹ ਲਾਸ਼ ਨੂੰ ਹੱਥ ਨਹੀਂ ਲਾਏਗਾ, ਕਦੀ ਵੀ ਨਹੀਂ। ਲਾਸ਼ ਦਾ ਪੋਸਟਮਾਰਟਮ ਕਰਾਉਣ ਆਏ ਸਿਪਾਹੀਆਂ ਦਾ ਕੋਈ ਕਸੂਰ ਨਹੀਂ ਸੀ। ਉਹਨਾਂ ਨੇ ਤਾਂ ਇਸ਼ਾਰੇ ਨਾਲ ਲਾਲਾ ਜੀ ਦੇ ਹਮਾਇਤੀਆਂ ਨੂੰ ਸਮਝਾ ਦਿੱਤਾ ਸੀ ਕਿ ਜੋਗਿੰਦਰ ਦਾ ਖਿਆਲ ਰੱਖੇ, ਪਰ ਅੱਖਾਂ 'ਚੋਂ ਮਗਰਮੱਛ ਵਾਲੇ ਹੰਝੂ ਵਹਾਉਂਦੇ ਮੋਟੇ ਢਿੱਡਾਂ ਵਾਲਿਆਂ ਨੂੰ ਲਾਲਾ ਜੀ ਨਾਲ ਦਿਲੋਂ ਕੋਈ ਹਮਦਰਦੀ ਨਹੀਂ ਸੀ। ਨਹੀਂ ਤਾਂ ਕੀ ਹੁੰਦੇ ਨੇ 50 ਰੁਪਏ? ਜਿਹੜਾ ਮਰਜ਼ੀ ਉਹਨੂੰ ਫੜਾ ਦਿੰਦਾ, ਅੱਗੇ ਕਿਹੜਾ ਹਰ ਵਾਰ ਫੀਸ ਵਾਰਸ ਹੀ ਦਿੰਦੇ ਆ। ਜਿਹਨੂੰ ਵੀ ਸਿਪਾਹੀ ਨੇ ਆਖ ਦਿੱਤਾ ਉਹਨੇ ਫੜਾ ਦਿੱਤੇ। ਇੱਥੇ ਤਾਂ ਹਰ ਕੋਈ ਗੱਲ ਸੁਣੀ ਅਨਸੁਣੀ ਕਰਕੇ ਬਾਹਰ ਵਿੱਚੇ ਸੱਥਰ 'ਤੇ ਜਾ ਬੈਠਦਾ। ਜੋਗਿੰਦਰ ਨੂੰ ਬੁੱਧ ਸਿੰਘ ਹੌਲਦਾਰ ਦੀ ਯਾਦ ਸਤਾਉਣ ਲੱਗੀ। ਬੜਾ ਭਲਾ ਆਦਮੀ ਸੀ ਉਹ, ਖਾਸ ਕਰ ਜੋਗਿੰਦਰ ਲਈ। ਉਹਨੂੰ ਲਿਖਾ ਪੜ੍ਹੀ ਦਾ ਕੰਮ ਘੱਟ ਆਉਂਦਾ ਸੀ, ਇਸ ਲਈ ਥਾਣੇ ਵਾਲੇ ਉੱਪਰਲੇ ਕੰਮਾਂ 'ਤੇ ਹੀ ਰੱਖਦੇ। ਅਤੇ ਜੋਗਿੰਦਰ ਵਾਂਗ ਉਹ ਗਰੀਬ ਘਰਾਣੇ ਦਾ ਸੀ, ਜੋਗਿੰਦਰ ਦੀ ਹਾਲਤ ਨੂੰ ਚੰਗੀ ਤਰ੍ਹਾਂ ਸਮਝਦਾ ਸੀ। ਕਿਸੇ ਪੁਲਿਸ ਅਫਸਰ ਦੀ ਮਿਹਰਬਾਨੀ ਨਾਲ ਸਿਪਾਹੀ ਭਰਤੀ ਹੋ ਗਿਆ, ਅੱਗੋਂ ਆਪਣੇ ਤਾਬੇਦਾਰ ਦੇ ਸਿਰ 'ਤੇ ਹੌਲਦਾਰ ਬਣ ਗਿਆ ਅਤੇ ਜੋਗਿੰਦਰ ਨਾਲ ਬਹੁਤ ਪਿਆਰ ਰੱਖਦਾ ਸੀ। ਜਦੋਂ ਵੀ ਕਿਸੇ ਲਾਸ਼ ਨਾਲ ਆਉਂਦਾ, ਘੱਟੋ ਘੱਟ 100 ਦਾ ਨੋਟ ਦਿਵਾਉਂਦਾ, ਇੱਕ ਵਾਰ ਤਾਂ 300 ਵੀ ਦਵਾ ਗਿਆ। ਇਹਨਾਂ ਦਾ ਕਿਹੜਾ ਦਵਾਉਂਦਿਆਂ ਦਾ ਲੂਣ ਢਿਲਕਦਾ ਜਾਂ ਜੇਬੋਂ ਨਿਕਲਦੇ ਨੇ, ਥੋੜ੍ਹੀ ਜਿਹੀ ਜ਼ੁਬਾਨ ਹੀ ਹਿਲਾਉਣੀ ਹੁੰਦੀ ਹੈ। ਇੱਕ ਦੋ ਵਾਰ ਲਾਵਾਰਸ ਲਾਸ਼ਾਂ ਨਾਲ ਆਇਆ, ਫਿਰ ਵੀ 50 ਦਾ ਨੋਟ ਆਪਣੇ ਕੋਲੋਂ ਦੇ ਗਿਆ। ਲਾਵਾਰਸ ਲਾਸ਼ਾਂ 'ਚ ਉਹਨਾਂ ਨੇ ਕੁਛ ਨਹੀਂ ਕਰਨਾ ਹੁੰਦਾ, ਘੰਟਾ ਡੈੱਡ ਹਾਊਸ 'ਚ ਪਾਈ ਰੱਖਣ ਬਾਅਦ ਲਾਸ਼ ਵਾਪਸ ਕਰ ਦੇਣੀ ਹੁੰਦੀ ਹੈ। ਪਹਿਲਾਂ ਵਾਲੇ ਡਾਕਟਰ ਤਾਂ ਰਹੇ ਨਹੀਂ, ਜਿਹੜੇ ਆਪ ਨਾੜ ਨਾੜ ਟੋਂਦੇ ਸੀ, ਫੁੱਟੇ ਪੈਨਸਲਾਂ ਫੀਸ ਜ਼ਖਮਾਂ ਦੀ ਲੰਬਾਈ ਚੌੜਾਈ ਮਿਣਦੇ ਰਹਿੰਦੇ ਸੀ। ਜਿਹੋ ਜਿਹੀ ਫੀਸ ਉਹੋ ਜਿਹਾ ਮੁਆਇਨਾ, ਕਤਲ ਨੂੰ ਖੁਦਕੁਸ਼ੀ ਬਣਾ ਦਿੰਦੇ, ਖੁਦਕੁਸ਼ੀ ਨੂੰ ਕਤਲ, ਵਿਸਰੇ ਬਦਲ ਕੇ ਖਾਧੀ ਜ਼ਹਿਰ ਦਾ ਨਾਂ ਨਿਸ਼ਾਨ ਮਿਟਾ ਦਿੰਦੇ ਆ, ਲੋੜ ਪਏ ਤਾਂ ਜ਼ਹਿਰ ਕੋਲੋਂ ਮਿਲਾ ਦਿੰਦੇ ਆ। ਆਖਿਰ ਇਹ ਸਭ ਕੰਮ ਜੋਗਿੰਦਰ ਦੇ ਹੱਥੀ ਤਾਂ ਹੁੰਦੇ ਆ। ਲਾਵਾਰਸ ਲਾਸ਼ ਨੂੰ ਤਾਂ ਜੋਗਿੰਦਰ ਵੀ ਨਹੀਂ ਛੇੜਦਾ, ਅਤੇ ਉਹਨੂੰ ਯਾਦ ਸੀ ਇਸੇ ਤਰ੍ਹਾਂ ਦੀ ਇੱਕ ਲਾਵਾਰਸ ਲਾਸ਼ ਵਿੱਚ ਡਾਕਟਰ ਸ਼ਰਮੇ ਨੂੰ ਸਿਆਪਾ ਪਿਆ ਸੀ। ਪੋਸਟਮਾਰਟਮ ਦੀ ਉਹਦੀ ਘੱਟੋ ਘੱਟ ਫੀਸ 1000 ਰੁਪਏ ਸੀ, ਜਿਹੜਾ ਇੰਨੇ ਪੈਸੇ ਨਹੀਂ ਸੀ ਦਿੰਦਾ ਉਹਦੇ ਉਲਟ ਰਿਪੋਰਟ ਕਰਵਾ ਦਿੰਦਾ ਸੀ। ਉਹ ਵੀ ਕੋਠੀ ਬੈਠ ਗਈ ਅਤੇ ਡੈੱਡ ਹਾਊਸ 'ਚ ਪੈਰ ਨਹੀਂ ਸੀ ਧਰਦਾ। ਉਸ ਕੇਸ 'ਚ ਇੱਕ ਭਈਏ ਦਾ ਕਤਲ ਹੋਇਆ ਸੀ ਅਤੇ ਅਸਲ ਗੱਲ ਦਾ ਕਿਸੇ ਨੂੰ ਵੀ ਨਹੀਂ ਸੀ ਪਤਾ। ਪੁਲਿਸ ਨੇ ਗੱਲ ਟਾਲਣ ਲਈ ਇਸ ਕਤਲ ਨੂੰ ਸ਼ਰਾਬੀਆਂ ਦੀ ਲੜਾਈ 'ਚ ਬਦਲ ਦਿੱਤਾ ਅਤੇ ਉਹਨਾਂ ਪਰਚਾ ਦਰਜ ਕਰਦਿਆਂ ਲਿਖਿਆ ਕਿ ਭਈਆ ਸ਼ਰਾਬੀ ਸੀ ਅਤੇ ਦੂਜੇ ਭਈਏ ਨੇ ਸ਼ਰਾਬ ਦੇ ਨਸ਼ੇ 'ਚ ਮਰਨ ਵਾਲੇ ਨੂੰ ਸੱਟ ਮਾਰ ਦਿੱਤੀ ਅਤੇ ਡਰ ਦਾ ਭਈਆ ਆਪਣੇ ਦੇਸ਼ ਦੌੜ ਗਿਆ। ਮੁਜਰਮ ਵੀ ਭਈਆ ਅਤੇ ਮਰਨ ਵਾਲਾ ਵੀ ਭਈਆ, ਹਾਜ਼ਰ ਹਜ਼ਾਰ ਕੌਣ ਦੇਵੇ?
बिना फीस तो डॉक्टर को वक्त कितने है कि वह पुलिस के कागज़ पत्र पढ़ सके। उन्हें सीधी साधी रिपोर्ट कर दी। रिपोर्ट जो सरकारी वकील को पुजी तो अग बबूला हो गया। पुलिस मुताबक मरण वाला मौत होने समय शराबी से। डॉक्टर की रिपोर्ट आखदी है वो पेट च शराब नहीं सी। जां डॉक्टर झूठा जां थानेदार, उन्हें वड्डी सारी चिट्ठी SSP नूं लिखती। कसूरवार नूं सज़ा दिती जाए। पुलिस ने पुलिस का ही पक्ष लैना सी। कप्तान ने डॉक्टर के खिलाफ परचा दर्ज करन दा हुक्म फरमा दिता। तो डॉक्टर का सिफारशी कप्तान नूं दस बैठा सी कि उन्हें मरण वाले का पेट खोलिया ही नहीं सी। नोटा दे थब्बे दे के मसा उहदा खड़ा छुट्टिया। तो जोगिंदर सिंह ने कुछ करना है भावें नहीं। बुद्ध सिंह ने फीस देनी देनी है। वो आखदा हुंदा सी कई केसां च पुलिस लख लख रुपया खा जाती है। कदे पल्ले तो दे देंगे तो कि मलंग हो जाएंगे, वो अपनी मुंशी तो ले लेगा। बुद्ध सिंह नूं याद करके जोगिंदर रोण हाका हो गया। की पता सी जोगिंदर दे मनहूस हाथ कदे उसे दा पेट चीरन लई चलणगे। वो पींदा बहुत सी। कई बार जोगिंदर ने भी समझाया सी बहुती ना पिया कर, पर मां दा शेर किसे दी नहीं सी सुनदा। पीण लगता तो हफ्ता हफ्ता पीता रहा, सड़कों पर लिटदा रहा, मोटरसाइकिल तो सब ने वरजिया। ये तो उसकी मौत का गाला सी। इनफील्ड तो सोफी बंदे तो नहीं संभलता, वो तो शराबी रहने वाला सी। तो आखिर उही होया, महीने को बाद ही चित हो गया। मरिया भी कुत्ते वाली मौत, शराबी हुए पता ना लगा कि अगे कस्सी का पुल है। कस्सी की पुली है, कस्सी च गिरदिया ही घंटी टुट गई। पुलिस मोटरसाइकिल नूं अग लग गई, किसी तो लाश पछाणी भी ना गई। डरदिया किसी ने थाने भी इतलाह ना दिती। सारी रात कस्सी च पिया सड़दा रहा। सवेरे पता लगा वह शराब दी केनी लैण पिंड चौके गया सी ते रज के पीती, बाकी डिग्गी च रख ली। अफसर ने रहम किया, मरिया वह तपे थाने की हदूद च सी। इस तरह कागज़ पत्र भरे गए तो उहदे वारसां नूं कुछ नहीं सी मिलना। उन्होंने किसी ढंग नाल ड्यूटी ते दिखाउणा जरूरी सी। सरकारी वकील की राय नाल उस नाल उहदी जेब च बठिंडे जिले दे समन पाए गए। रोज़नामचा पाड़ के नवी रिपोर्ट दर्ज की गई, उन्होंने बठिंडे वल गया दिखाया गया। बाकी काम जोगिंदर दे रहमो करम ते सी। जे पोस्टमार्टम च शराब आ गई तो अफसर की करी कराई खूझ पै जानी सी। शराबी बंदे नूं महकमा की लई बैठा सी ते डॉक्टर हर तरह की मदद लई तैयार सी। बस जोगिंदर की हां चाहीदी सी। जोगिंदर भज्जण वाला थोड़ा सी, ये सौलदार लई तां उह कुछ भी कर सकता सी। बुद्ध सिंह दे शरीर ते छुरी चलाउंदे जोगिंदर नूं इउं लगदा सी जिवें अपना पुत दा पेट कट रहा होवे। कई बार उन्हूं झौले पए जिवें बुद्ध सिंह उठेगा ते आखेगा बाई हौली, पर मुरदे कदी उठे ने। जोगिंदर दे जालम हथ बुद्ध सिंह दे टुकड़े टुकड़े करदे रहे। देण वाले तां जोगिंदर नूं बुद्ध सिंह दे पोस्टमार्टम दी फीस भी दे गए सी। उन्हें बथेरे तरले लए। वह बुद्ध सिंह दे बच्चियां नूं तां कुछ दे नहीं सकदा, पर लवे तां ना। पर पुलिस वाले ना मने। जे जोगिंदर ने बुद्ध सिंह दे बच्चियां दे मूँह रोटी पाई सी तां उन्हां दी यूनियन दी 50 रुपए नाल टंग थोड़ा टुट गई टुट जानी सी। इह सन के जोगिंदर फीस दी परवाह ही नहीं सी कर रहे। जे इन्हां नूं कोई परवाह नहीं तां घट जोगिंदर भी नहीं। वह भी चूड़े का पुत है, चूड़े की आकड़ सारे मशहूर है। एक बार वह आकड़ गया तो 500 तो भी नहीं मनना। डॉक्टर आप भावें चीर फाड़ कर लए, डॉक्टर जोगिंदर तो बाहर होके चलिया तो उन्हें डॉक्टर का बाइकैट कर देना सी। अगे तो पानी च सड़िया तो अग च झुलसिया लाशों का चीर फाड़ डॉक्टर कोल खड़िया करके करिया करेगा। अद्धा मील दूर बैठ कोल विसरे लिजा लिजा नहीं रखेगा। जोगिंदर का कोई वास्ता ना चलिया तो वह कामरेड वर्गी का तां करेगा ही, तो जिहड़ा एक्सीडेंट च मर गया सी। तो जो जोगिंदर ने फीस का इशारा किया उहदे साथियों ने चुप करके नारे मारने शुरू करते, जिवें विरोध करन लई कोई सरमाएदार उहनां नूं लब्भा ही नहीं सी। ते गरीब जोगिंदर ही लब्भा सी, गंदगी चों रोटी कमा ढिड भरन वाला। जोगिंदर नूं मजबूरी च चीर फाड़ तां करनी पई सी, पर उहने कामरेडां नूं नन याद कराते। जोगिंदर ने कामरेड दा पेट तां चीरदा सी, उहदियां लत्तां बाहां दे जोड़ भी ढिल्ले करते। अंतड़ियां दी थां तूड़ी भर के, पेट चंगी तरह सियाउण दी थां कच्चे सुड़प ही मारे। ट्रॉली च रखदे ही लाश खखड़ी हो गई, लत्त किते बांह किते धड़ किते। फिर उन्हां नूं जोगिंदर दी अहमियत दा पता लगा। सारे रस्मों रिवाज विच छड़ के उन्हां नूं लाश समेटण दी पै गई। कामरेड नूं गठड़ी वांग बन के शमशान लिजांदे साथियां नूं देख के जोगिंदर दे कालजे ठंड पई सी। देखो जोगिंदर दे हथ, लाला जी नूं वी करामात दिखाउणी पएगी।
ਇੱਕ ਸਿਪਾਹੀ ਨੇ ਜੋਗਿੰਦਰ ਨੂੰ ਦੱਸਿਆ ਕਿ ਡਾਕਟਰ ਨੇ ਮੁਰਾਰੀ ਨੂੰ ਬੁਲਾ ਜੋਗਿੰਦਰ ਨੂੰ ਮਨਾਉਣ ਦਾ ਇਸ਼ਾਰਾ ਕੀਤਾ ਸੀ। ਮੁਰਾਰੀ ਡਾਕਟਰ ਦੇ ਨਜ਼ਦੀਕੀ 'ਚੋਂ ਇੱਕ ਸੀ। ਉਹਦਾ ਹਸਪਤਾਲ 'ਚ ਆਉਣ ਜਾਣ ਸੀ, ਹੋਰ ਕਾਹਦੀ ਲਿਹਾਜ਼ ਸੀ। ਡਾਕਟਰ ਦਾ ਦਲਾਲ ਉਹਨੂੰ ਕੇਸ ਲਿਆ ਦਿੰਦਾ ਸੀ। ਕੋਈ ਚੰਗੀ ਮੁਰਗੀ ਫਸ ਜਾਂਦੀ ਤਾਂ ਹਿੱਸਾ ਲੈ ਜਾਂਦਾ ਸੀ, ਪੈਗ ਮੁਫਤ 'ਚ ਲਾ ਜਾਂਦਾ, ਨਰਸਾਂ ਨਾਲ ਹਾਸਾ ਠੱਠਾ ਬੋਨਸ ਵਿੱਚ। ਜੋਗਿੰਦਰ ਉਹਨਾਂ ਦੀ ਖੂਬ ਸੇਵਾ ਕਰਦਾ ਸੀ। ਜਦੋਂ ਉਹ ਅਤੇ ਡਾਕਟਰ ਵਿਸਕੀ ਪੀ ਰਹੇ ਹੁੰਦੇ ਤਾਂ ਉਹ ਬਾਹਰ ਬੈਠਾ ਪਹਿਰਾ ਦਿੰਦਾ ਰਹਿੰਦਾ, ਕਦੇ ਭੱਜ ਕੇ ਮੁਰਗਾ ਫੜ ਲਿਆ ਆ, ਕਦੇ ਸਿਗਰਟਾਂ ਦੀ ਡੱਬੀ, ਕਦੇ ਵਿਸਕੀ ਦੀ ਬੋਤਲ। ਜੋਗਿੰਦਰ ਨੂੰ ਪੂਰੀ ਆਸ ਸੀ ਮੁਰਾਰੀ ਜੋਗਿੰਦਰ ਨੂੰ ਫੀਸ ਦਵਾ ਦੇਵੇਗਾ। ਜੋਗਿੰਦਰ ਨੂੰ ਕੀ ਪਤਾ ਸੀ ਕਿ ਉੱਚੀ ਦੰਦ ਬੀੜ ਵਾਲਾ ਪੀਲੇ ਦੰਦਾਂ ਨੂੰ ਕੱਢਦਾ ਜੋਗਿੰਦਰ ਨੂੰ ਰਿਸ਼ਵਤਖੋਰ ਆ ਕੇ ਭੰਡਣ ਲੱਗੇਗਾ। ਰਿਸ਼ਵਤ ਦੀ ਵੀ ਕੋਈ ਹੱਦ ਹੁੰਦੀ ਹੈ ਤਾਂ ਮੁਰਦੇ ਤੋਂ ਖਫਨ ਲਾਉਣ ਵਾਲੀ ਗੱਲ ਹੈ। ਉਹਦੀ ਚਿੜਚਿੜ ਸੁਣ ਕੇ ਡਾਕਟਰ ਨੂੰ ਵੀ ਧਰਤੀ 'ਚ ਧੱਸਣ ਵਾਲੇ ਲਈ ਥਾਂ ਨਾ ਲੱਭੀ। ਡਾਕਟਰ ਰੋਣ ਹਾਕਾ ਹੋ ਕੇ ਚੁੱਪ ਕਰ ਗਿਆ। ਜੋਗਿੰਦਰ ਦਾ ਦਿਲ ਕਰ ਰਿਹਾ ਸੀ ਉਹ ਮੁਰਾਰੀ ਦੇ ਬੱਚੇ ਨੂੰ ਗਿੱਛੀ ਤੋਂ ਫੜ ਕੇ ਪੁੱਛੇ ਕਿ ਉਹ ਕਿੱਧਰਲਾ ਭਲਾ ਮਾਨਸ ਹੈ। ਜਦੋਂ ਦੀ ਮਾਲ ਗੋਦਾਮ ਦੇ ਨਾਲ ਲੱਗਦੀ ਬਸਤੀ 'ਚ ਚੱਕੀ ਲਾਈ ਹੈ ਉਹ ਮਾਲਾਮਾਲ ਹੋ ਗਿਆ। ਵਿਚਾਰੇ ਸਾਂਸੀ ਬਿਹਾਰੀ ਤਾਮਿਲ ਲੇਬਰ ਦੇ ਡੰਡੇ ਖਾ ਖਾ ਮਸਾਂ 4 ਸੇਰ ਦਾਣਾ ਇਕੱਠਾ ਕਰਦੇ ਹੈ ਅਤੇ ਭੋ ਦੇ ਭਾਅ ਕਣਕ ਖਰੀਦ ਕੇ 3 ਰੁਪਏ ਕਿਲੋ ਵੇਚਦਾ। FCI ਵਾਲਿਆਂ ਤੋਂ ਲੈ ਕੇ ਟਰੱਕਾਂ ਵਾਲਿਆਂ ਤੱਕ ਸਭ ਚੋਰੀ ਦੀ ਕਣਕ ਉਸੇ ਨੂੰ ਵੇਚਦੇ। ਇੱਕ ਦੋ ਵਾਰ ਫੜਿਆ ਵੀ ਗਿਆ, ਡਾਕਟਰ ਨੂੰ ਵਿੱਚ ਪਾ ਕੇ ਪੁਲਿਸ ਤੋਂ ਕੇਸ ਰਫਾ ਦਫਾ ਕਰਾ ਦਿੱਤਾ। ਉਹ ਹੇਰਾ ਫੇਰੀ ਨਹੀਂ ਹੁੰਦੀ, ਰਿਸ਼ਵਤਖੋਰੀ ਨਹੀਂ। ਮੱਕੀ ਦੇ ਆਟੇ 'ਚ ਕਣਕ ਦਾ ਬੇਸਣ 'ਚ ਮੱਕੀ ਦਾ ਆਟਾ ਰਲਾਉਣਾ ਜੁਰਮ ਨਹੀਂ, ਅਤੇ ਜਦੋਂ ਸੁੱਕੀਆਂ ਮਿਰਚਾਂ 'ਚ ਮਰੇ ਹੋਏ ਚੂਹਿਆਂ ਦੀਆਂ ਹੱਡੀਆਂ ਹੀ ਪੀ ਦਿੰਦਾ ਉਦੋਂ ਉਹਨੂੰ ਖੱਫਣ ਯਾਦ ਨਹੀਂ ਆਉਂਦੇ। ਕੋਈ ਨਹੀਂ, ਕਦੇ ਮੁਰਾਰੀ ਦੇ ਕਿਸੇ ਰਿਸ਼ਤੇਦਾਰ ਨੂੰ ਡੈੱਡ ਹਾਊਸ ਦੇਖਣਾ ਪਿਆ ਤਾਂ ਜੋਗਿੰਦਰ ਦੱਸੇਗਾ ਕਿ ਰਿਸ਼ਵਤਖੋਰੀ ਕੀ ਹੁੰਦੀ ਹੈ ਅਤੇ ਖੱਫਣ ਕੀ। ਬਿਨਾਂ ਕਿਸੇ ਕਾਰਨ ਤੋਂ ਪੋਸਟਮਾਰਟਮ ਲਈ ਹੁੰਦੀ ਦੇਰ ਤੋਂ ਸਾਰੇ ਘਬਰਾ ਗਏ ਸੀ। ਡੈੱਡ ਹਾਊਸ ਦੇ ਆਲੇ ਦੁਆਲੇ ਹਜ਼ਾਰਾਂ ਦੀ ਗਿਣਤੀ 'ਚ ਲੋਕ ਇਕੱਠੇ ਹੋ ਗਏ। ਕਈ ਛੋਟੇ ਵੱਡੇ ਬਾਂਦਰਾਂ ਵਾਂਗ ਕੰਧਾਂ 'ਤੇ ਚੜ੍ਹ ਕੇ ਬੈਠ ਗਏ। ਇੱਕ ਚੱਕਰ ਡਿਪਟੀ ਵੀ ਮਾਰ ਗਿਆ ਸੀ। ਭੀੜ ਬੇਚੈਨ ਹੁੰਦੀ ਜਾ ਰਹੀ ਸੀ, ਕਿਸੇ ਵੀ ਸਮੇਂ ਡਾਕਟਰ ਦੇ ਖਿਲਾਫ਼ ਨਾਅਰੇਬਾਜ਼ੀ ਹੋ ਸਕਦੀ ਸੀ। ਢਲਦੀ ਸ਼ਾਮ ਨੂੰ ਦੇਖ ਕੇ ਲਾਲਾ ਜੀ ਨੇ ਪਹਿਲਾਂ ਹੀ ਪ੍ਰੋਗਰਾਮ ਬਦਲ ਲਿਆ। ਪਹਿਲਾਂ ਉਹਨਾਂ ਸੋਚਿਆ ਸੀ ਕੁਝ ਦੇਰ ਲਈ ਲਾਸ਼ ਗੀਤਾ ਭਵਨ 'ਚ ਰੱਖੀ ਜਾਏਗੀ, ਲੋਕ ਸ਼ਰਧਾਂਜਲੀ ਭੇਟ ਕਰ ਸਕਣਗੇ, ਘਰ ਦੀਆਂ ਔਰਤਾਂ ਨੂੰ ਵੀ ਉੱਥੇ ਜਾਣ ਲਈ ਆਖਿਆ ਗਿਆ। ਕੁਵੇਲਾ ਹੋਣ ਕਰਕੇ ਸੰਭਵ ਨਹੀਂ ਸੀ। 1 ਘੰਟਾ ਹੋਰ ਬਾਕੀ ਸੀ ਸੂਰਜ ਅਸਤ ਹੋਣ ਵਿੱਚ। ਘੰਟੇ ਦੇ ਅੰਦਰ ਅੰਦਰ ਸੰਸਕਾਰ ਨਾ ਕੀਤਾ ਜਾ ਸਕਿਆ ਤਾਂ ਸੰਸਕਾਰ ਅਗਲੇ ਦਿਨ 'ਤੇ ਪਾਉਣਾ ਪੈਣਾ ਸੀ, ਇਹ ਅਸੰਭਵ ਸੀ। ਬੰਦਾ ਪਤਾ ਨਹੀਂ ਕਦੋਂ ਦਾ ਮਰਿਆ ਹੋਇਆ ਸੀ ਅਤੇ ਰਾਤ ਭਰ 'ਚ ਦੇਹ ਫਿੱਟ ਸਕਦੀ ਸੀ। ਬੰਟੀ ਦੀ ਮਾਂ ਕਾਂਤਾ ਦਾ ਵੀ ਬੁਰਾ ਹਾਲ ਸੀ, ਉਹਨੂੰ ਮਿੰਟ ਮਿੰਟ ਬਾਅਦ ਦੰਦਲ ਪੈ ਰਹੀ ਸੀ। ਜਿੰਨੀ ਜਲਦੀ ਹੋ ਸਕੇ ਬੰਟੀ ਦੀ ਮਿੱਟੀ ਸਮੇਟੀ ਜਾਣੀ ਚਾਹੀਦੀ ਸੀ। ਇਹ ਤਾਂ ਹੀ ਸੰਭਵ ਸੀ ਜੇ ਪੋਸਟਮਾਰਟਮ ਕਰਕੇ ਲਾਸ਼ ਉਹਨਾਂ ਦੇ ਹਵਾਲੇ ਕਰੇ। ਡਾਕਟਰ ਮੂੰਹ ਚੁੱਕੀ ਬੈਠਾ ਸੀ, ਜਮਾਦਾਰ ਝੋਟੇ ਨਾਲ ਚੰਬੜਿਆ ਖੜ੍ਹਾ ਸੀ। ਕਿਸੇ ਨੂੰ ਵੀ ਇਸ ਪਹੇਲੀ ਦੀ ਸਮਝ ਨਹੀਂ ਸੀ ਆ ਰਹੀ। ਕਿਸੇ ਪਾਸਿਓਂ ਬਾਬੂ ਜੀ ਦੇ ਉੱਥੇ ਪੁੱਜਣ ਨਾਲ ਭੇਟ 'ਚ ਨਵੀਂ ਰੂਹ ਫੂਕੀ ਗਈ। ਆਪਣੀ ਆਦਤ ਅਨੁਸਾਰ ਆਉਂਦੇ ਹੀ ਉਹ ਧਾਹਾਂ ਮਾਰਦੇ ਲਾਲਾ ਜੀ ਦੇ ਗਲ ਨੂੰ ਚਿੰਬੜ ਗਏ। ਹਾਲੇ ਤੱਕ ਲਾਲਾ ਜੀ ਸਬਰ ਦਾ ਘੁੱਟ ਭਰੀ ਬੈਠੇ ਸੀ। ਅਫਸੋਸ ਕਰਨ ਆਈ ਹਰ ਹਮਦਰਦ ਦੀ ਪਿੱਠ ਤਾਪੜ ਕੇ ਉਹ ਭਾਣਾ ਮੰਨਣ ਦਾ ਉਪਦੇਸ਼ ਦਿੰਦੇ ਸਨ। ਬਾਊ ਜੀ ਦੀਆਂ ਧਾਹਾਂ ਨੇ ਉਹਨਾਂ ਨੂੰ ਵੀ ਬੇਕਾਬੂ ਕਰਤਾ ਅਤੇ ਲਾਲਾ ਜੀ ਦੀਆਂ ਅੱਖਾਂ ਵਿੱਚੋਂ ਵੀ ਗੰਗਾ ਜਮਨਾ ਵਹਿ ਤੁਰੀਆਂ। ਪਹਿਲਾਂ ਲਾਲਾ ਜੀ ਬਾਊ ਜੀ ਨੂੰ ਦਿਲਾਸਾ ਦੇ ਰਹੇ ਸਨ, ਫਿਰ ਆਪੇ ਤੋਂ ਬਾਹਰ ਹੋਏ ਲਾਲਾ ਜੀ ਨੂੰ ਬਾਊ ਜੀ ਸਮਝਾਉਣ ਲੱਗੇ। ਸ਼ਹਿਰ ਦੇ ਦੋਹਾਂ ਪਤਵੰਤਿਆਂ ਦੇ ਰੁਦਨ ਨੂੰ ਦੇਖ ਕੇ ਸਾਰੀ ਭੀੜ ਦੀਆਂ ਅੱਖਾਂ ਸਿਮ ਆਈਆਂ, ਕੁਝ ਕੁ ਹਮਦਰਦ ਹੌਕੇ ਭਰਨ ਲੱਗੇ। ਜਦੋਂ ਸਭ ਕੁਝ ਠੀਕ ਹੋ ਗਿਆ ਤਾਂ ਸੰਘ ਵਾਲਿਆਂ ਨੇ ਪੋਸਟਮਾਰਟਮ 'ਚ ਹੋ ਰਹੀ ਦੇਰ ਲਈ ਬਾਊ ਜੀ ਕੋਲ ਸ਼ਿਕਾਇਤ ਕੀਤੀ। ਬਾਊ ਜੀ ਸਿਰ ਕੱਢ ਕਾਂਗਰਸੀ ਤਾਂ ਸਨ, ਨਾਲ ਸਮਾਜ ਸੇਵਕ ਵੀ ਸਨ। ਛੋਟੇ ਮਜ਼ਦੂਰ ਤੋਂ ਲੈ ਕੇ ਵੱਡੇ ਵੱਡੇ ਕਾਰਖਾਨੇਦਾਰ ਸਭ ਉਹਨਾਂ ਦੇ ਉਪਾਸ਼ਕ ਸਨ, ਉਹ ਸਭ ਦੇ ਦੁੱਖ ਸੁੱਖ 'ਚ ਸ਼ਰੀਕ ਹੁੰਦੇ ਸਨ। ਵਿਆਹ ਸ਼ਾਦੀ ਹੋਵੇ ਜਾਂ ਮਰਨ ਜੰਮਣ, ਬਾਊ ਜੀ ਆਪੇ ਹਾਜ਼ਰ ਹੋ ਜਾਂਦੇ ਸਨ, ਲੋੜ ਪੈਣ 'ਤੇ ਵਿੱਤੋਂ ਵੱਧ ਮਦਦ ਕਰਦੇ ਸਨ। ਕਿਧਰੇ ਬਾਹਰ ਅੰਦਰ ਜਾਣਾ ਹੋਵੇ ਤਾਂ ਇਹ ਵੀ ਨਹੀਂ ਪੁੱਛਦੇ ਕਿ ਕਿੱਥੇ ਜਾਣਾ, ਪੈਰੀ ਜੁੱਤੀ ਪਾ ਕੇ ਨਾਲ ਤੁਰ ਪੈਂਦੇ। ਭਾਵੇਂ 3 ਦਿਨ ਲਈ ਫਿਰੋ ਚੁੱਪ ਕਰਕੇ ਨਾਲ ਘੁੰਮਦੇ ਰਹਿੰਦੇ ਸੀ ਅਤੇ ਡਾਕਟਰ ਉਹਨਾਂ ਦੀ ਮੋੜ ਨਹੀਂ ਸਕਦਾ। ਡਾਕਟਰ ਵਿਰੁੱਧ ਕਾਰਵਾਈ ਤਾਂ ਸੰਘ ਆਪ ਵੀ ਕਰ ਸਕਦਾ ਸੀ, ਪਰ ਇਸ ਭੈੜੇ ਵੇਲੇ ਉਹ ਨਾਅਰੇਬਾਜ਼ੀ ਜਾਂ ਤਕਰਾਰ 'ਚ ਨਹੀਂ ਸੀ ਪੈਣਾ ਚਾਹੁੰਦੇ। ਉਹ ਡਾਕਟਰ ਨਾਲ ਕਿਸੇ ਹੋਰ ਸਮੇਂ ਨਿਭਣਗੇ, ਇਸ ਸਮੇਂ ਬਾਊ ਜੀ ਮਸਲਾ ਹੱਲ ਕਰਨ। ਬਾਊ ਜੀ ਨੂੰ ਡਾਕਟਰ ਵੱਲ ਜਾਂਦਾ ਵੇਖ ਕੇ ਜੋਗਿੰਦਰ ਦਾ ਮੱਥਾ ਠਣ ਗਿਆ। ਜੇ ਬਾਊ ਨੇ ਜ਼ੋਰ ਪਾ ਤਾਂ ਜੋਗਿੰਦਰ ਨੂੰ ਹਥਿਆਰ ਸੁੱਟਣੇ ਪੈਣਗੇ ਅਤੇ ਡਾਕਟਰ ਦੇ ਹੁਕਮਾਂ ਦੀ ਤਾਂ ਉਹਨੇ ਕੋਈ ਪਰਵਾਹ ਨਹੀਂ ਸੀ ਕੀਤੀ।
पर ਬਾਊ ਦਾ ਹੁਕਮ ਟਾਲਣਾ ਮੁਸ਼ਕਲ ਸੀ। ਬਾਊ ਦਾ ਉਹਨਾਂ ਦੇ ਪਰਿਵਾਰ 'ਤੇ ਵੱਡਾ ਅਹਿਸਾਨ ਸੀ। ਜੋਗਿੰਦਰ ਦਾ ਭਨਵਈਆ 1971 ਦੀ ਜੰਗ 'ਚ ਸ਼ਹੀਦ ਹੋ ਗਿਆ ਸੀ ਅਤੇ ਉਹਦੀ ਛੋਟੀ ਭੈਣ ਭਰ ਜਵਾਨੀ 'ਚ ਵਿਧਵਾ ਹੋ ਗਈ ਸੀ। ਜੋਗਿੰਦਰ ਹੋਰੀ ਪਾਗਲਾਂ ਵਰਗੇ ਹੋ ਗਏ ਸੀ। ਕੁਛ ਨਹੀਂ ਸੀ ਸੁੱਝ ਰਿਹਾ ਕੀ ਕੀਤਾ ਜਾਏ। ਜਵਾਨ ਭੈਣ ਨੂੰ ਉਹਦੇ ਬੱਚੇ ਨੂੰ ਕਿਹੜੇ ਖੂਹ 'ਚ ਧੱਕਾ ਦੇਵੇ। ਜੋਗਿੰਦਰ ਦਾ ਤਾਂ ਆਪਣਾ ਡੰਗ ਮਸਾਂ ਟੱਪਦਾ ਸੀ। ਬਾਬੂ ਜੀ ਨੂੰ ਪਤਾ ਲੱਗਾ ਤਾਂ ਭੱਜੇ ਭੱਜੇ ਆਏ। ਆਪ ਹੀ ਅੱਗੇ ਲੱਗ ਕੇ ਕੁੜੀ ਦਾ ਨਾਂ ਇੰਪਲੋਇਮੈਂਟ ਐਕਸਚੇਂਜ 'ਚ ਦਰਜ ਕਰਾਇਆ। ਆਪੇ ਕਾਰਡ ਕਢਵਾ ਕੇ ਤਹਿਸੀਲ 'ਚ ਜਮਾਦਾਰਨੀ ਲਗਾ ਦਿੱਤਾ। ਹੁਣ ਉਹ ਮੌਜਾਂ ਕਰਦੀ ਹੈ। ਨਾ ਕਰਦੀ ਵੀ ਉੱਪਰਲੀ ਆਮਦਨ ਦੇ 50 ਰੁਪਏ ਰੋਜ਼ ਲੈ ਕੇ ਘਰ ਵੜਦੀ ਹੈ। ਅਤੇ ਮੁੰਡਾ ਵੀ ਤਹਿਸੀਲ 'ਚ ਨੌਕਰ ਕਰਾ ਲਿਆ। ਉਹ ਉਸ ਤੋਂ ਵੱਧ ਕਮਾਉਂਦਾ। ਜੋਗਿੰਦਰ ਦਾ ਪਰਿਵਾਰ ਤਾਂ ਉੱਠਦੇ ਬੈਠਦੇ ਸਾਰਾ ਦਿਨ ਬਾਊ ਜੀ ਨੂੰ ਅਸੀਸਾਂ ਦਿੰਦਾ। ਉਹ ਬਾਊ ਜੀ ਦੀ ਨਹੀਂ ਮੋੜ ਸਕੇਗਾ। ਉਹ ਹੋਇਆ ਜਿਹਦਾ ਜੋਗਿੰਦਰ ਨੂੰ ਡਰ ਸੀ। ਡਾਕਟਰ ਨੇ ਬਾਊ ਜੀ ਨੂੰ ਇੱਕ ਪਾਸੇ ਲਿਜਾ ਕੇ ਸਾਰਾ ਕਿੱਸਾ ਸਮਝਾਇਆ। ਬਾਊ ਜੀ ਸੰਘ ਵਾਲਿਆਂ ਨੂੰ ਡਾਕਟਰ ਕੋਲ ਖੜਾ ਕੇ ਇਕੱਠੇ ਜੋਗਿੰਦਰ ਵੱਲ ਵਧੇ। ਸ਼ਰਮਸਾਰ ਹੋਏ ਜੋਗਿੰਦਰ ਨੂੰ ਉਹਨਾਂ ਦੇ ਪੈਰੀਂ ਹੱਥ ਲਾਉਣਾ ਵੀ ਭੁੱਲ ਗਿਆ। ਬਾਊ ਜੀ ਜੋਗਿੰਦਰ ਦਾ ਹੱਥ ਫੜ ਕੇ ਇੱਕ ਪਾਸੇ ਲੈ ਗਏ। ਆਪਣੀ ਜੇਬ 'ਚੋਂ ਇੱਕ ਨੋਟਾਂ ਦਾ ਥੱਬਾ ਕੱਢ ਕੇ ਕਿਸੇ ਖਾਸ ਨੋਟ ਦੀ ਤਲਾਸ਼ ਕਰਨ ਲੱਗੇ। ਤੁਸੀਂ ਇਹ ਕੀ ਕਰਦੇ ਹੋ? ਜੋਗਿੰਦਰ ਨੂੰ ਲੱਗਾ ਬਾਊ ਜੀ ਉਸ ਨਾਲ ਡਾਢੇ ਨਾਰਾਜ਼ ਸਨ, ਉੱਤੇ ਲਾਂਤਾਂ ਪਾ ਰਹੇ ਸਨ। ਜੋਗਿੰਦਰ ਨੂੰ ਲੱਗਾ ਉਹਦੀਆਂ ਦੋਵੇਂ ਗੱਲਾਂ 'ਤੇ ਥੱਪੜਾਂ ਦਾ ਮੀਂਹ ਵਰਸ ਰਿਹਾ ਸੀ। ਉਹਨੂੰ ਨਮਕ ਹਰਾਮ ਅਤੇ ਗੱਦਾਰ ਦੇ ਖਿਤਾਬ ਮਿਲ ਰਹੇ ਸਨ। ਨੋਟਾਂ ਨੂੰ ਪਰਾਂ ਧਰਦਾ ਜੋਗਿੰਦਰ ਸੁਸਤ ਚਾਲ ਨਾਲ ਡੈੱਡ ਹਾਊਸ ਵੱਲ ਵਧਣ ਲੱਗਾ। ਬੱਚੇ ਦੇ ਪੇਟ 'ਤੇ ਛੁਰੀ ਚਲਾਉਂਦੇ ਜੋਗਿੰਦਰ ਨੂੰ ਮਹਿਸੂਸ ਹੋ ਰਿਹਾ ਸੀ ਜਿਵੇਂ ਬਾਊ ਉਹਦੇ ਭੁੱਖੇ ਬੱਚਿਆਂ ਦੇ ਪੇਟ 'ਤੇ ਲੱਤ ਮਾਰ ਗਿਆ ਸੀ। ਧੰਨਵਾਦ।